ਬਿਕਰਮ ਸੋਹੀ ਦੀ ਕਵਿਤਾ ਜੋ ਸੂਰਜ ਸੀ ਆਪ ਜੋ ਸੂਰਜ ਸੀ ਆਪ ਰਹੀ ਤਾਰਿਆਂ ਨੂੰ ਛਾਣਦੀ ਰੱਬ ਵੇਖੇ ਨੇ ਬੜੇ ਦੀਵੇ ਮੰਦਰਾਂ ਚ ਬਾਲਦੀ ਇਸ ਮੈਨ ਦੇ ਉਸ ਪਾਰ ਇੱਕ ਭੇਦ ਹੈ ਅਪਾਰ ਉੱਠ ਉਸ ਦੇ ਸਿਰੋਂ ਇਸ ਪਰਬਤ ਨੂੰ ਵਾਰ ਦੇ ਕਦੇ ਲੰਘ ਜਾਵੀਂ ਯਾਰ ਦੇਸ ਹੱਦਿਆਂ ਤੋਂ ਪਾਰ ਕਦੇ ਫਰਸ਼ਾਂ ਤੇ ਫੇਰ ਇਸ ਅਰਸ਼ ਨੂੰ ਖਿਲਾਰ ਦੇ ਐਵੇਂ ਪੁੱਛਦਾ ਨਾ ਫਿਰ ਕਿੱਥੋਂ ਕਿੱਥੇ ਹੈ ਜਾਣਾ ਜਿੱਥੇ ਦਿਲ ਜਾ ਰਿਹਾ ਏ ਉਥੇ ਕਦਮਾਂ ਨੂੰ ਜਾਣ ਦੇ ਫਿਰ ਉਦਾਂ ਹੀ ਮਿਲ ਜਿਵੇਂ ਪਾਣੀ ਨੂੰ ਪਾਣੀ ਮੈਂ ਵੀ ਛੱਡਦਾ ਜੋ ਹੋਇਆ ਜੋ ਨਾ ਹੋਇਆ ਤੂੰ ਜਾਣ ਦੇ ਜੋ ਰੌਸ਼ਨ ਹੈ ਅੱਜ ਕਿਵੇਂ ਰੌਸ਼ਨ ਹੋਇਆ ਹੈ ਕਦੇ ਹਾਸਿਆਂ ਦੀ ਲੋ ਕਦੇ ਹੌਕਿਆਂ ਨੂੰ ਬਾਲ ਕੇ ਤੇਰੀ ਲੋ ਦਾ ਸਿਰਨਾਵਾ ਤੇਰੇ ਅੰਦਰ ਹੀ ਹੈ ਤੇਰੀ ਲੋ ਦਾ ਸਿਰਨਾਵਾ ਤੇਰੇ ਅੰਦਰ ਹੀ ਹੈ ਕਿਸੇ ਤਾਰੇ ਨੂੰ ਢੂੰਡ ਕੋਈ ਸੂਰਜ ਹੀ ਬਾਲ ਦੇ ਐਵੇਂ ਕਰਨ ਹਿਸਾਬ ਆ ਗਿਆ ਹੋ ਗਿਆ ਬਸ ਆਪ ਨੂੰ ਹੀ ਰੱਖ ਬਾਕੀ ਸਭ ਕੁਝ ਜਾਣ ਦੇ ਜ਼ਿੰਦਗੀ ਦੇ ਮਜ਼ਾਕ ਤੋਂ ਮੌਤ ਦੇ ਮਜ਼ਾਕ ਤੱਕ ਜਿੱਤਣ ਵਾਲੇ ਕੀ ਜਿੱਤੇ ਜੋ ਹਾਰੇ ਕੀ ਹਾਰ ਗਏ ਸ਼ਹਿਰ ਤੇਰੇ ਨੂੰ ਜਾਪਦਾ ਕੋਈ ਹਸਰਤਾਂ ਦਾ ਰੋਗ ਹੈ ਜੇ ਬਾਂ ਚ ਸੂਰਜ ਖਣਕਦਾ ਫਿਰ ਵੀ ਨੀ ਦੀਵਾ ਪੜਦੇ ਜੋ ਤੜਕੇ ਆਈ ਰਿਸ਼ਤਾ ਉਸ ਰਿਸ਼ਤੇ ਦੇ ਨਾਮ ਤੇ ਮੈਂ ਸ਼ੀਸ਼ੇ ਦਾ ਹੁੰਦਾ ਤੂੰ ਇੱਕ ਪੱਥਰ ਉਛਾਲ ਦੇ ਖੁਆਸ਼ਾਂ ਤੇ ਗੁਮੀ ਕਦੇ ਸੁਫਨਿਆਂ ਚ ਲਾਪਤਾ ਉਮਰ ਗੁਜ਼ਰ ਗਈ ਹੈ ਜ਼ਿੰਦਗੀ ਨੂੰ ਪਾੜ ਦੇ ਉਮਰ ਗੁਜ਼ਰ ਗਈ ਹੈ ਜ਼ਿੰਦਗੀ ਨੂੰ ਪਾੜ ਦੇ ਧੰਨਵਾਦ